ਜਲੰਧਰ ਲਾਗੇ ਪਿੰਡ ਠੌਲਾ 'ਚ ਆਏ ਹਾਂ। ਇੱਥੇ ਬਹੁਤ ਸੋਹਣਾ ਤੀਆਂ ਦਾ ਮੇਲਾ ਲੱਗਾ ਹੈਗਾ। ਅਸੀਂ ਇਹਨਾਂ ਦੇ ਕੋਈ ਸਾਨੂੰ ਸੁਹਾਗ ਸਿੱਟਣੀਆਂ, ਘੋੜੀਆਂ, ਕੋਈ ਗਿੱਧਾ ਵੀ ਦਿਖਾਵਾਂਗੇ। ਬਹੁਤ ਅੱਛਾ ਲੱਗ ਰਿਹਾ ਹੈਗਾ। ਇਹ ਬਹੁਤ ਪਿੰਡਾਂ ਦਾ ਜਿਹੜਾ ਸਾਡਾ ਅਸਲੀ ਮਾਹੌਲ ਸੀ, ਇਹ ਗਾਇਬ ਹੀ ਹੋ ਗਿਆ ਮਾਡਰਨਿਟੀ ਦੇ ਚੱਕਰ ਵਿੱਚ, ਨਵੇਂ ਜ਼ਮਾਨੇ ਵਿੱਚ। ਮੈਂ ਵੀ ਪਿੰਡ ਦਾ ਰਹਿਣ ਵਾਲਾ ਹੈਗਾ, ਪਰ ਇਹ ਬੜੀ ਦੇਰ ਬਾਅਦ ਮੈਨੂੰ ਇੱਦਾਂ ਦੇ ਪਿੰਡ ਦੇ ਮਾਹੌਲ ਦਾ ਦਿਖਿਆ ਹੈਗਾ। ਆਪਾਂ ਗੱਲ ਕਰਦੇ ਹਾਂ, ਮੈਡਮ ਤੁਸੀਂ ਆਓ ਮੇਰੇ ਕੋਲ। ਮੈਨੂੰ ਪਤਾ ਲੱਗਾ ਤੁਸੀਂ ਜਿਹੜਾ ਤੀਆਂ ਦੇ ਮੇਲੇ ਵਿੱਚ ਇਹ ਬੈਸਟ ਡਾਂਸਰ ਚੁਣੇ ਗਏ ਹੋ। ਅੱਛਾ, ਤੁਸੀਂ ਆਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਹਾਂ ਹਾਂ, ਤੁਹਾਡੀ ਸ਼ਕਲ ਦੋਨਾਂ 'ਚ ਮਿਲਦੀ ਭੈਣਾਂ ਲੱਗਦੀ ਹੈ ਮੈਨੂੰ ਤਾਂ। ਅੱਛਾ, ਇੱਥੇ ਖੜ ਜਾਓ। ਕੀ ਨਾਂ ਕੀ ਮੈਡਮ ਤੁਹਾਡਾ? ਗੁਰਜੀਤ। ਵੈਰੀ ਗੁੱਡ, ਵੈਰੀ ਗੁੱਡ। ਇਹ ਕਿੰਨੇ ਕੁ ਸਾਲ ਹੋਈ ਤੁਹਾਡੀ ਸ਼ਾਦੀ ਹੋਇਆ ਨੇ ਇਸ ਪਿੰਡ ਵਿੱਚ ਆਇਆ ਨੂੰ? 20 ਸਾਲ ਹੋ ਗਏ। 20 ਸਾਲ, ਵੈਰੀ ਗੁੱਡ। ਇਹ ਤੋਂ ਪਹਿਲਾਂ ਕਦੀ ਟੈਲੈਂਟ ਤੁਹਾਨੂੰ ਦਿਖਾਉਣ ਦਾ ਮੌਕਾ ਮਿਲਿਆ ਸੀ ਕਿ ਨਹੀਂ? ਨਹੀਂ, ਕਦੇ ਨਹੀਂ। ਉਹ ਬਹੁਤ ਮਾੜੀ ਗੱਲ ਹੋਇਆ ਠੌਲਾ ਪਿੰਡ ਵਾਲਿਓ। 20 ਸਾਲ ਤੁਸੀਂ ਆਪਣੇ ਜਿਹੜੀ ਬੈਸਟ ਡਾਂਸਰ ਆ ਉਹਨੂੰ ਦੱਬ ਕੇ ਰੱਖਿਆ ਹੈਗਾ। ਤਾੜੀਆਂ ਮਾਰਦੇ ਹੋਏ ਦੇ ਡਾਂਸਰ ਲਈ ਬਹੁਤ ਅੱਛੀ ਗੱਲ ਹੈ। ਪਿੱਛੋਂ ਤੁਹਾਡਾ ਕਿਹੜਾ ਪਿੰਡ ਪੇਕਿਆਂ ਦਾ? ਸ਼ਾਹਕੋਟ ਦੇ ਲਾਗੇ ਹੀ ਆ ਸ਼ਾਹਕੋਟ ਦਾ। ਫਿਰ ਕਿੰਨੇ ਬੱਚੇ ਆ ਤੁਹਾਡੇ? ਦੋ। ਕੀ ਕਰਦੇ ਆ? ਪੜ੍ਹਦੇ ਆ। ਅੱਛਾ, ਕੀ ਕਰਦੇ ਤੁਹਾਡੇ ਹਸਬੰਡ? ਹਸਬੰਡ ਬਾਹਰ ਆ। ਬਾਹਰ ਕਿੱਥੇ? ਕੁਵੈਤ ਵਿੱਚ। ਕੁਵੈਤ 'ਚ ਕਰਜ਼ੇ ਰੋਬ ਰੂਬ ਚੱਲਦਾ ਤੁਹਾਡਾ? ਹਾਂਜੀ, ਪੂਰੀ ਤਰ੍ਹਾਂ ਰੋਬ ਰੱਖਣਾ ਹੈਗਾ। ਚਲੋ ਚਲੋ, ਵਧੀਆ। ਹੋਰ ਕੋਈ ਲੇਡੀ ਜਿੱਦਾਂ ਸਰਪੰਚ ਬਣੇ ਆ? ਹਾਂਜੀ, ਉਦੋਂ ਦੇ ਪਿੰਡ ਦੇ ਵਿੱਚ ਅਸੀਂ ਲੇਡੀਜ਼ ਦੀ ਬਹੁਤ ਜ਼ਿਆਦਾ ਅਸੀਂ ਅੱਗੇ ਆ ਸਾਰਿਆਂ ਨਾਲ। ਹਾਂ, ਚਲੋ ਸਰਪੰਚ ਸਾਹਿਬ ਨੂੰ ਕਹਿੰਦੇ ਆ, ਅਗਲੀ ਸਰਪੰਚ ਮਿਲੇ ਆ, ਅਗਲੀ ਵਾਰੀ ਜਿਹੜੀਆਂ ਇੱਕ ਦੋ ਲੇਡੀਜ਼ ਹੋਰ ਪੰਚ ਬਣਾਉਣ ਸਰਪੰਚ ਸਾਹਿਬ ਨੂੰ ਕਹਿੰਦੇ ਆ। ਹਾਂਜੀ ਮੈਡਮ, ਤੁਸੀਂ ਆਓ, ਇੱਧਰ ਆਓ ਮੇਰੇ ਕੋਲ। ਤੁਹਾਡਾ ਕੀ ਨਾਂ ਆ? ਵੈਰੀ ਗੁੱਡ। ਕਿੰਨੀ ਦੇਰ ਹੋ ਗਈ ਇਸ ਪਿੰਡ 'ਚ ਸ਼ਾਦੀ ਕਰਕੇ ਆਏ ਤੁਹਾਨੂੰ? 28 ਸਾਲ। ਵਾਹ ਵਾਹ, 28 ਸਾਲ ਤਾੜੀਆਂ ਮਾਰੋ। ਇਹ ਤਾਂ 28 ਸਾਲ ਦੇ ਇੱਥੇ ਸ਼ਾਦੀ ਹੋਈ ਹੈ, ਲੱਗਦੇ ਨਹੀਂ ਮੈਨੂੰ। ਕਿੰਨੇ ਬੱਚੇ ਆ ਤੁਹਾਡੇ? ਦੋ ਕਾਕੇ। ਵੈਰੀ ਗੁੱਡ। ਕੀ ਕਰਦੇ ਆ? ਬਾਹਰ ਆ। ਬਾਹਰ ਕਿੱਥੇ? ਕੈਨੇਡਾ। ਵਾਹ ਵਾਹ, ਮੌਜਾਂ ਲੱਗੇ। ਪੈਸੇ ਪੂਸੇ ਭੇਜਦੇ ਕਿ ਨਹੀਂ? ਹਾਂਜੀ ਭੇਜਦੇ। ਹਸਬੰਡ ਤੁਹਾਡੇ ਕੀ ਕਰਦੇ ਆ? ਉਹ ਇੱਥੇ ਘਰੇ ਹੀ ਆ। ਘਰੇ ਕੀ, ਖੇਤੀਬਾੜੀ ਦਾ ਕੰਮ ਹੈ? ਹਾਂਜੀ ਹਾਂਜੀ। ਕਿੰਨੀ ਕੁ ਜ਼ਮੀਨ ਆ? ਸਰਬਜੀਤ ਕੌਰ, ਇਸ ਪਿੰਡ 'ਚ ਸ਼ਾਦੀ ਤੋਂ ਬਾਅਦ ਕਿੰਨੀ ਦੇਰ ਹੋ ਗਈ ਆਇਆ ਨੂੰ? 10 ਸਾਲ। ਵੈਰੀ ਗੁੱਡ। ਕਿੰਨੇ ਬੱਚੇ ਤੁਹਾਡੇ? ਇੱਕ ਬੇਟਾ। ਕਿਹੜੀ ਕਲਾਸ 'ਚ ਪੜ੍ਹਦਾ? ਫੋਰਥ। ਕਿੱਥੇ ਪੜ੍ਹਦਾ? ਸੇਂਟ ਸੋਲਜਰ ਅੰਗਰੇਜ਼ੀ ਮੀਡੀਅਮ ਸਕੂਲ 'ਚ। ਕੀ ਹਸਬੈਂਡ ਕੀ ਕਰਦੇ ਤੁਹਾਡੇ? ਫੋਟੋਗ੍ਰਾਫਰ। ਫੋਟੋਗ੍ਰਾਫੀ। ਤੁਹਾਡੀ ਫੋਟੋ ਖਿੱਚੀ ਕਿ ਨਹੀਂ ਕਦੀ? ਸਾਡੀ ਸਾਰਿਆਂ ਦੇ ਨਾਲ ਹੀ ਹੁੰਦੀ। ਚਲੋ ਵਧੀਆ। ਬੱਚੇ ਨੂੰ ਕੀ ਬਣਾਉਣ ਦਾ ਇਰਾਦਾ ਤੁਹਾਡਾ? ਜੋ ਬੱਚੇ ਬਣਨਾ ਚਾਹੋ। ਅੱਛਾ, ਚਲੋ ਵਧੀਆ, ਬਹੁਤ ਅੱਛਾ। ਸ਼ਾਬਾਸ਼ ਈਦ ਲਈ ਵੀ ਮੈਡਮ ਲਈ ਤਾੜੀਆਂ ਮਾਰੋ। ਹਾਂਜੀ, ਇੱਕ ਤੁਸੀਂ ਮੈਡਮ ਖੜੇ ਹੋ, ਤੁਸੀਂ ਬੋਲੀਆਂ ਬਹੁਤ ਪੁਰਾਤਨ ਪਾਈਆਂ ਸੀ ਦੋ ਤਿੰਨ ਹੈ। ਉਹ ਕੋਚ, ਵੈਰੀ ਗੁੱਡ, ਬਹੁਤ ਸੋਹਣਾ ਕੋਚ। ਕੋਚ ਲਈ ਤਾੜੀਆਂ ਮਾਰ ਜਾ ਵੀ ਆਪਣੇ ਕੋਚ ਲਈ। ਹਾਂਜੀ, ਕੀ ਨਾਂ ਤੁਹਾਡਾ ਮੈਡਮ? ਨਵਦੀਪ ਕੌਰ, ਵੈਰੀ ਗੁੱਡ। ਪੜ੍ਹਾਈ ਲਿਖਾਈ ਨਵਦੀਪ ਕਿੰਨੀ ਕੀਤੀ ਪਹਿਲਾਂ ਦੱਸੋ? ਪਲੱਸ 2। ਤੇ ਇਹ ਗਿੱਧੇ ਦਾ ਤੁਹਾਨੂੰ ਕਿਵੇਂ ਸ਼ੌਕ ਸੀ, ਕਿੱਥੋਂ ਸਿੱਖਿਆ ਹੈਗਾ? ਇਹ ਮੈਂ ਆਪਣੀ ਚਾਚੀ ਕੋਲੋਂ ਸਿੱਖਿਆ। ਚਾਚੀ ਚਾਚੀ ਕਿਹੜੀ ਤੁਹਾਡੀ? ਮੇਰੀ ਚਾਚੀ ਘਰ ਆ, ਉਹ ਠੀਕ ਨਹੀਂ ਰਹੀ, ਉਹਨੂੰ ਵੀ ਲਿਆਉਣਾ ਸੀ, ਘਰ ਕੀ ਕਰਦੀ ਹੈ ਤੇ। ਚਲੋ ਵਧੀਆ। ਇਹ ਪਹਿਲੀ ਵਾਰੀ ਤੁਹਾਨੂੰ ਆਪਣਾ ਟੈਲੈਂਟ ਦਿਖਾਉਣ ਦਾ ਮੌਕਾ ਮਿਲਿਆ? ਨਹੀਂ, ਮੈਂ ਕਾਲਜ ਸਕੂਲ 'ਚ ਵੀ ਕਿੰਨੀ ਵਾਰੀ। ਅੱਛਾ, ਸਕੂਲ ਕਿਹੜੇ ਸਕੂਲ ਕਾਲਜ ਵਿੱਚ ਕਰਾਉਂਦੇ ਹੋ? ਪਹਿਲਾਂ ਮੈਂ ਇੱਕ ਸਰਕਾਰੀ ਸਕੂਲ ਪੜ੍ਹਦੀ ਸੀ, ਉੱਥੇ ਕੀਤਾ, ਫਿਰ ਸੰਤਰੀਦਾਸ। ਅੱਛਾ, ਤੇ ਵੈਰੀ ਗੁੱਡ। ਇਹ ਕਾਲਜਾਂ ਵਿੱਚ ਸਿਖਾਇਆ ਜਾਇਆ ਕਰੋ, ਪੈਸੇ ਵੀ ਬਹੁਤ ਦਿੰਦੇ, ਚੰਗੇ ਪੈਸੇ ਕਮਾ ਲਓਗੇ ਹੈ। ਚਲੋ ਬਾਈ, ਤਾੜੀਆਂ ਮਾਰ ਦਿਓ ਇਹਦੇ ਕੋਚ ਲਈ ਫਿਰ। ਹਾਂਜੀ, ਇਹ ਕਲਾਸ 'ਚ ਵਿੱਚ ਤੁਸੀਂ ਮੈਡਮ ਖੜ੍ਹੇ ਹੋਵੋ। ਹਾਂਜੀ, ਇੱਧਰ ਆਓ। ਕੀ ਨਾਂ ਤੁਹਾਡਾ? ਮੇਰਾ ਰਾਜਵਿੰਦਰ। ਰਾਜਵਿੰਦਰ ਕੌਰ। ਹਾਂਜੀ, ਕਿੰਨੀ ਦੇਰ ਹੋ ਗਈ ਇਸ ਪਿੰਡ ਵਿੱਚ ਸ਼ਾਦੀ ਤੋਂ ਬਾਅਦ ਆਇਆ? ਇੱਥੇ 5 ਸਾਲ ਹੋ ਗਏ ਸਾਨੂੰ। 5 ਸਾਲ? ਹਾਂਜੀ। ਵੈਰੀ ਗੁੱਡ। ਕਿੰਨੇ ਬੱਚੇ ਤੁਹਾਡੇ? ਸਾਡੇ 2 ਬੇਟੇ ਆ। ਹੈ? 2 ਬੇਟੇ ਆ। 2 ਬੇਟੇ, ਵੈਰੀ ਗੁੱਡ। ਅਜੇ ਤਾਂ ਛੋਟੇ ਹੋਣਗੇ ਹੈ? ਹਾਂਜੀ ਹਾਂਜੀ, ਸਟੱਡੀ ਕਰਦੇ ਆ। ਸਟੱਡੀ ਕਰਦੇ ਆ। ਕੀ ਕਰਦੇ ਤੁਹਾਡੇ ਹਸਬੰਡ? ਉਹ ਖੇਤੀ ਵੀ ਕਰਦੇ ਆ, ਡਰਾਈਵਿੰਗ ਕਰਦੇ ਆ। ਖੇਤੀ ਵੀ ਕਰਦੇ ਤੇ ਡਰਾਈਵਿੰਗ, ਤੁਹਾਨੂੰ ਵੀ ਸੈਰ ਸੂਰ ਕਰਾਉਂਦੇ ਕਿ ਨਹੀਂ? ਹਾਂਜੀ ਹਾਂਜੀ, ਮੈਂ ਆਪ ਹੀ ਬਹੁਤ ਹੈਲਪ ਕਰਦੀ ਆ ਉਹਨਾਂ ਦੀ। ਅੱਛਾ, ਵੈਰੀ ਗੁੱਡ। ਡਰਾਈਵਿੰਗ ਕਰ ਲੈਂਦੀ ਆ।
ਡਰਾਈਵਿੰਗ ਕਰ ਲੈਣੀ ਆ, ਸਾਰੇ ਕੰਮ ਕਰਦੇ ਆ ਖੇਤਾਂ ਦੇ ਵਿੱਚ। ਅੱਛਾ, ਡਰਾਈਵਿੰਗ ਵੀ ਕਰ ਲੈਂਦੇ? ਹਾਂਜੀ। ਕਿਹੜੀ ਕਿਹੜੀ ਡਰਾਈਵਿੰਗ? ਸਾਈਕਲ ਤੋਂ ਲੈ ਕੇ ਟਰੱਕ ਤੱਕ ਸਾਰਾ ਕੁਝ ਚਲਾ ਲੈਣੀ ਆ। ਓ ਵਾਹ ਵਾਹ, ਤਾੜੀਆਂ ਮਾਰੋ। ਵਾਹ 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 ਵਾਹ, ਇਹ ਤਾਂ ਤੁਸੀਂ ਆਪਣਾ ਇੱਕ ਵਧੀਆ ਜਿਹਾ ਆਪਣਾ ਟਰੱਕ ਲੈ ਕੇ, ਅੱਜ ਕੱਲ ਤਾਂ ਲੇਡੀਜ਼ ਸਾਡੀਆਂ ਹਰ ਪਾਸੇ ਵੱਧ ਰਹੀਆਂ। ਇਹ ਟਰੱਕ ਕਿੱਥੋਂ ਸਿੱਖ ਲਿਆ ਸੀ ਵੈਸੇ ਤੁਸੀਂ? ਸਾਡੇ ਮੇਰੇ ਭਰਾ ਦਾ ਹੁੰਦਾ ਸੀਗਾ, ਉਹ ਤਾਂ ਫਿਰ ਉਦੋਂ ਸਿੱਖ ਲਿਆ ਸੀਗਾ। ਅੱਛਾ, ਇਹ ਆਪ ਕੀ ਚਲਾਉਂਦੇ ਆ? ਇਹ ਗੱਡੀਆਂ ਸਾਡੀਆਂ ਇਨੋਵਾ ਆ, ਉਹ ਵੀ ਚਲਾਉਂਦੇ ਆ, ਇਹ ਵੀ ਹਰੇਕ ਗੱਡੀ ਚਲਾ ਲੈਂਦੇ ਆ। ਅੱਛਾ ਅੱਛਾ, ਹਾਂਜੀ, ਚਲੋ ਵਧੀਆ ਵਧੀਆ। ਚਲੋ ਇਹ ਹੁਣ ਤੁਸੀਂ ਲਾਸਟ ਵਿੱਚ ਸਾਡੇ ਜਿਹੜੀਆਂ ਪਿੰਡਾਂ ਦੀਆਂ ਲੇਡੀਜ਼ ਯੂਜ਼ਲੀ ਵਿਹਲੀਆਂ ਰਹਿੰਦੀਆਂ, ਉਹਨਾਂ ਕੋਲ ਟੈਲੈਂਟ ਵੀ ਹੁੰਦੇ, ਉਹਨਾਂ ਨੂੰ ਕਹੋ ਜਿਹੜਾ ਵੀ ਕੰਮ ਆਉਂਦਾ ਉਹ ਜ਼ਰੂਰ ਕਰਨ, ਇੱਕ ਸੁਨੇਹਾ ਦਿਓ ਜਾਂਦੇ ਜਾਂਦੇ। ਇਹੀ ਕਹਿਣਾ ਚਾਹੁੰਦੀ ਹਾਂ ਕਿ ਕਿਸੇ ਦੇ ਕੋਲ ਕੋਈ ਵੀ ਹੁਨਰ ਹੈਗਾ, ਟੈਲੈਂਟ ਹੈਗਾ, ਉਹਨੂੰ ਸ਼ੋਅ ਅਪ ਕਰਨਾ ਚਾਹੀਦਾ ਆ, ਕਿ ਇੱਕ ਦੂਏ ਵੱਲ ਦੇਖ ਦੇਖ ਕੇ ਹਰੇਕ ਕੋਈ ਇਹ ਕਰ ਸਕੇ, ਕਿ ਲੇਡੀ ਅੱਗੇ ਆਉਣ, ਇੱਕ ਦੂਏ ਦੀ ਹੈਲਪ ਕਰਨ, ਮਾੜੇ ਕੰਮਾਂ ਤੋਂ ਪਰੇ ਹੋਣ, ਕਿਸੇ ਦੀਆਂ ਚੁਗਲੀਆਂ ਨਿੰਦਿਆਂ ਤੋਂ ਬਚਾਅ ਹੋ ਕੇ ਆਪਣਾ ਕੰਮ ਕਰੋ, ਆਪਣਾ ਕੰਮ ਕਰਨ, ਹਰੇਕ ਨੂੰ ਦੱਸਣ ਕਿ ਅਸੀਂ ਹੈਗੇ ਆ, ਪਿਆਰ ਦੇ ਨਾਲ ਰਹਿਣ, ਈਰਖਾ ਭਾਵਨਾ ਸਾਰੀਆਂ ਦੂਰ ਕਰਨ। ਅੱਜ ਕੱਲ ਲੋਕਾਂ ਦੇ ਵਿੱਚ ਪਿਆਰ ਘੱਟ ਆ, ਇੱਕ ਦੂਜੇ ਦੀਆਂ ਗੱਲਾਂ ਵੱਲ ਜ਼ਿਆਦਾ ਧਿਆਨ ਦਿੰਦੇ ਆ, ਆਪਣੇ ਕੰਮ ਵੱਲ ਘੱਟ ਆ, ਉਹ ਵਿਹਲੇ ਆ ਨਾ, ਇਸ ਕਰਕੇ ਧਿਆਨ ਦਿੰਦੇ ਆ ਨਾ। ਬਿਲਕੁਲ, ਇਹੀ ਸੁਨੇਹਾ ਆ ਕਿ ਸਾਰੀਆਂ ਬੀਬੀਆਂ ਨੂੰ ਰਲ ਮਿਲ ਕੇ ਰਹਿਣਾ ਚਾਹੀਦਾ ਆ, ਈਰਖਾ ਛੱਡਣੀ ਚਾਹੀਦੀ ਆ। ਇਹ ਨਹੀਂ ਕਿ ਅਸੀਂ ਮੋਹਰੇ ਹੋ ਕੇ ਚੱਲਦੇ ਹਾਂ ਤੇ ਦੂਸਰੇ ਬੰਦੇ ਨਾਲ ਕੁਛ ਸਮਝਦੇ ਨਹੀਂ, ਹਰੇਕ ਨੂੰ ਰਲ ਕੇ ਲੈ ਕੇ ਚੱਲਣਾ ਚਾਹੀਦਾ ਆ, ਪਿਆਰ ਕਰਨਾ ਚਾਹੀਦਾ ਹਰੇਕ ਦੇ ਨਾਲ ਹੀ, ਤਾਂ ਹੀ ਆਪਾਂ ਚੱਲ ਸਕਦੇ ਹਾਂ। ਜੇ ਇੱਕ ਬੰਦੇ ਨੂੰ ਤੁਸੀਂ ਨਹੀਂ ਬੁਲਾਉਂਦੇ, ਦੂਏ ਨੂੰ ਬੁਲਾਉਂਦੇ, ਤੀਜੇ ਨੂੰ ਬੁਲਾਉਂਦੇ, ਉਹਨੂੰ ਨਹੀਂ ਬੁਲਾਉਂਦੇ, ਇਹ ਤੁਹਾਡੀਆਂ ਸਮੱਸਿਆ ਵੱਧਦੀਆਂ ਆ, ਨਾ ਕਿ ਉਹ ਤੁਹਾਡੀਆਂ ਹੱਲ ਹੁੰਦੀਆਂ ਆ। ਬਹੁਤ, ਜਦੋਂ ਮੈਂ ਅਗਲੀ ਵਾਰੀ ਆਵਾਂ ਉਦੋਂ ਇੱਕ ਨੋਵਾ ਗੱਡੀ ਆਪਣੇ ਨਾਂ ਤੇ ਵੀ ਲਓ, ਨੋਵਾ ਤੁਸੀਂ ਵੀ ਚਲਾਇਆ ਕਰੋ। ਹਾਂਜੀ, ਹੈਗੀ ਆ, ਹੈਗੀ ਆ, ਚਲੋ ਤਾੜੀਆਂ ਮਾਰੋ ਇਹਦੇ ਲਈ ਵੀ, ਬਹੁਤ ਸੋਹਣਾ। ਚੰਗਾ ਜੀ, ਥੈਂਕ ਯੂ। ਜ਼ਮੀਨਾਂ ਵੇ ਮਨ ਮੋਲਿਆ ਵੇ, ਕਿਹੜੇ ਦੇ ਅੱਛੇ ਮਨ ਮੋਲਿਆ ਵੇ।